Question 1 to 7, true, false, not given. First, the term biodiversity consists of living creatures and environment that they live in. Biodiversity consist ਕਰਦਾ living creatures ਨੂੰ ਤੇ ਉਸ environment ਨੂੰ ਜਿਹਦੇ ਵਿੱਚ ਉਹ ਰਹਿੰਦੇ ਨੇ. Paragraph A, the third line, biodiversity comprises every form of life from the smallest microbe to the largest animal or plant, the genes that give them their specific characteristic and the ecosystems of which they are a part. Biodiversity ਦੇ ਵਿੱਚ every form of life ਹੁੰਦਾ, smallest microbe ਤੋਂ ਲੈ ਕੇ largest animal or plant ਤੱਕ. The genes that give them specific character, ਜੋ ਇਹਨਾਂ ਨੂੰ ਇੱਕ specific character ਦਿੰਦੇ ਨੇ ਤੇ ਉਹ ਇਕੋਸਿਸਟਮ ਜਿਹਦੇ ਵਿੱਚ ਇਹ ਰਹਿੰਦੇ ਨੇ. ਸੋ ਸੇਮ ਚੀਜ਼ ਇੱਥੇ ਲਿਖੀ ਹੋਈ ਹੈ ਤਾਂ ਇਹ ਸਟੇਟਮੈਂਟ ਐਗਰੀ ਕਰਦੀ ਹੈ ਪੈਸਿਵ ਦੇ ਨਾਲ. Second, there are species that have not been researched because it's unnecessary to study all creatures. ਇੱਥੇ ਸਪੀਸੀਜ਼ ਨੇ ਜਿਹੜੀਆਂ ਕਿ ਰਿਸਰਚ ਨਹੀਂ ਕੀਤੀਆਂ ਗਈਆਂ ਕਿਉਂਕਿ ਇਹ ਜ਼ਰੂਰੀ ਨਹੀਂ ਸੀ ਸਾਰੇ ਕ੍ਰੀਏਚਰਸ ਨੂੰ ਰਿਸਰਚ ਕਰਨਾ. ਇਹ ਸਟੇਟਮੈਂਟ ਕੰਟਰਾਡਿਕਟ ਕਰਦੀ ਆ ਪੈਸਿਵ ਦੇ ਵਿੱਚ ਦਿੱਤੀ ਇਨਫੋਰਮੇਸ਼ਨ ਦੇ ਨਾਲ. ਪੈਰਾਗ੍ਰਾਫ B ਦੀ ਥਰਡ ਲਾਈਨ ਦੇ ਵਿੱਚ ਇਨਫੋਰਮੇਸ਼ਨ ਲਿਖੀ ਆ, some 1.2 million species of animal and 270,000 species of plant have been classified, but the well-being of only a fraction have been assessed. 1.2 ਮਿਲੀਅਨ ਸਪੀਸੀਜ਼ ਐਨੀਮਲਸ ਦੀਆਂ ਅਤੇ 270,000 ਸਪੀਸੀਜ਼ ਨੇ ਜਿਹੜੀਆਂ ਪਲਾਂਟਸ ਦੀਆਂ ਉਹਨਾਂ ਨੂੰ ਕਲਾਸੀਫਾਈ ਕੀਤਾ ਗਿਆ, ਰਿਸਰਚ ਕੀਤੀ ਗਈ ਆ, ਪਰ ਬੈਲਵਿੰਗ ਓਨਲੀ ਫਰੈਕਸ਼ਨ ਦੀ ਹੀ ਕੀਤੀ ਗਈ ਹੈ ਇਹਨਾਂ ਦੇ ਵਿੱਚ. ਦੀ ਰਿਸੋਰਸਿਸ ਆਰ ਸਿੰਪਲੀ ਨਾਟ ਅਵੇਲੇਬਲ. ਅਤੇ ਇੱਥੇ ਇਹਨਾਂ ਦਾ ਰੀਜ਼ਨ ਸੋ ਪੈਰਾਗ੍ਰਾਫ ਦੇ ਵਿੱਚ ਦਿੱਤਾ ਹੋਇਆ ਕਿ ਉਹਨਾਂ ਨੇ ਐਨੇ ਘੱਟ ਦੀ ਜਾਂ ਸਾਰਿਆਂ ਦੀ ਤਾਂ ਨਹੀਂ ਕੀਤੀ ਸੀ ਕਿਉਂਕਿ ਉਹਨਾਂ ਕੋਲ ਰਿਸੋਰਸਿਸ ਘੱਟ ਸੀ. ਉਹਨਾਂ ਨੇ ਇਹ ਨਹੀਂ ਸਮਝਿਆ ਸੀ ਕਿ ਅਨਨੈਸੈਸਰੀ ਨੇ. Third, it is not necessary to investigate all creatures in a certain place. ਕਿ ਕਿਸੇ certain place ਤੇ ਸਾਰੇ creatures ਨੂੰ ਇਨਵੈਸਟੀਗੇਟ ਕਰਨਾ ਜ਼ਰੂਰੀ ਨਹੀਂ ਹੈਗਾ. ਇਹ ਸਟੇਟਮੈਂਟ ਟਰੂ ਆ. ਪੈਰਾਗ੍ਰਾਫ C ਦੀ ਲਾਸਟ ਲਾਈਨ, in many habitats there are species that are particularly susceptible to shifting conditions and these can be used as indicator species. ਇੱਥੇ ਲਿਖਿਆ ਹੋਇਆ ਕਈ ਹੈਬੀਟੈਟ ਦੇ ਵਿੱਚ ਵੇਰੀਅਸ ਆਰਗੈਨਿਜ਼ਮ ਹੁੰਦੇ ਨੇ ਜਿਨ੍ਹਾਂ 'ਤੇ ਇਨਵਾਇਰਮੈਂਟ ਸ਼ਿਫਟ ਦਾ ਅਸਰ ਜ਼ਿਆਦਾ ਹੁੰਦਾ, ਤਾਂ ਉਹਨਾਂ ਤੋਂ ਆਈਡੀਆ ਲਾਇਆ ਜਾ ਸਕਦਾ ਰਿਸਰਚ ਕਰਕੇ ਉਸ ਜਗ੍ਹਾ 'ਤੇ. ਸਾਰਿਆਂ ਨੂੰ ਇਨਵੈਸਟੀਗੇਟ ਕਰਨ ਦੀ ਇਸ ਜ਼ਰੂਰਤ ਨਹੀਂ ਹੈਗੀ, ਫਿਰ ਉਹਨਾਂ ਨੂੰ ਵੀ ਇੰਡੀਕੇਟਰ ਦੇ ਤੌਰ 'ਤੇ ਯੂਜ਼ ਕੀਤਾ ਜਾ ਸਕਦਾ. ਸੋ ਸਟੇਟਮੈਂਟ ਆਪਣੀ ਪੈਰਾਗ੍ਰਾਫ ਦੀ ਇਨਫੋਰਮੇਸ਼ਨ ਦੇ ਨਾਲ ਐਗਰੀ ਕਰਦੀ. Fourth, the press more often than not focuses on animals well known. ਮੀਡੀਆ ਅਕਸਰ ਜਾਣੇ ਪਹਿਚਾਣੇ ਜਾਨਵਰਾਂ 'ਤੇ ਧਿਆਨ ਨਹੀਂ ਦਿੰਦਾ, ਅਤੇ ਜਾਣੇ ਪਹਿਚਾਣਿਆਂ ਦਾ ਮਤਲਬ ਇਹ ਵੀ ਹੋ ਸਕਦਾ ਕਿ ਅਸਲ ਦੇ ਵਿੱਚ ਜੀਵ ਜਿਨ੍ਹਾਂ ਦਾ ਕੋਈ ਰੀਜ਼ਨ ਹੋਵੇ ਫੋਕਸ ਕਰਨ ਦਾ. ਇਸ ਦੀ ਲੋਕੇਸ਼ਨ ਪੈਰਾਗ੍ਰਾਫ D ਦੇ ਵਿੱਚ ਆ. ਇਨ ਦੀ ਮੀਡੀਆ it is usually large charismatic animals such as pandas, elephant, tigers and whales that get all attention when a loss of biodiversity is discussed. ਮੀਡੀਆ ਦੇ ਵਿੱਚ ਯੂਜ਼ਲੀ ਲਾਰਜ ਅਤੇ ਕ੍ਰਿਸਮੈਟਿਕ ਐਨੀਮਲਸ ਜਿਵੇਂ ਪਾਂਡਾਸ ਹੋਏ, ਐਲੀਫੈਂਟ ਹੋਏ, ਟਾਈਗਰਸ ਹੋਏ, ਵੇਲਸ ਹੋਏ, ਇਹਨਾਂ ਨੂੰ ਹੀ ਵੱਧ ਅਟੈਂਸ਼ਨ ਮਿਲਦੀ ਹੈ ਜਦੋਂ ਲਾਸ ਆਫ ਬਾਇਓਡਾਇਵਰਸਿਟੀ ਦੀ ਗੱਲ ਕੀਤੀ ਜਾਂਦੀ ਹੈ. ਹਾਊਐਵਰ ਐਨੀਮਲਸ ਔਰ ਪਲਾਂਟਸ ਫਾਰ ਲੋਅਰ ਡਾਊਨ ਦੀ ਫੂਡ ਚੇਨ ਆਰ ਆਫਨ ਦੀ ਵਨਸ ਵਾਈਟਲ ਫਾਰ ਪ੍ਰਜ਼ਰਵਿੰਗ ਹੈਬੀਟੈਟਸ. In the process of saving the skins of those more glamorous species, there are known as keystone species. ਜਦੋਂ ਬਾਇਓਡਾਇਵਰਸਿਟੀ ਦਾ ਲਾਸ ਡਿਸਕਸ ਕਰਿਆ ਜਾਂਦਾ ਤਾਂ ਮੀਡੀਆ ਵੱਡੇ ਜਾਨਵਰਾਂ 'ਤੇ ਫੋਕਸ ਕਰਦਾ ਜਿਵੇਂ ਪਾਂਡਾ ਹੋਇਆ ਅਤੇ ਵੇਲਸ ਹੋਏ, ਪਰ ਅਸਲ ਵਿੱਚ ਜਿਹੜੇ ਜਾਨਵਰ ਅਤੇ ਪਲਾਂਟਸ ਫੂਡ ਚੇਨ ਦੇ ਵਿੱਚ ਥੱਲੇ ਹੁੰਦੇ ਨੇ ਉਹ ਹਿੱਸਾ ਜ਼ਿਆਦਾ ਦਿੰਦੇ ਨੇ ਬਾਇਓਡਾਇਵਰਸਿਟੀ ਨੂੰ ਬਚਾਉਣ ਦੇ ਵਿੱਚ. ਇਹਨਾਂ ਦੀ ਬਚਤ ਕਰਕੇ ਆ ਜਿਹੜੇ ਥੱਲੇ ਪਏ ਨੇ ਨੋਟ ਵੈਲ ਨੋਨ ਨੇ, ਇਹਨਾਂ ਦੀ ਬਚਤ ਕਰਕੇ ਹੀ ਆਪਾਂ ਵੱਡੀਆਂ ਸਪੀਸੀਜ਼ ਨੂੰ ਵੈਲ ਨੋਨ ਸਪੀਸੀਜ਼ ਨੂੰ ਬਚਾ ਸਕਦੇ ਹਾਂ ਅਤੇ ਇਹਨਾਂ ਸਪੀਸੀਜ਼ ਨੂੰ ਕੀਸਟੋਨ ਸਪੀਸੀਜ਼ ਕਹਿੰਦੇ ਨੇ. ਉਹ ਇਸੇ ਕਰਕੇ ਇਹ ਸਟੇਟਮੈਂਟ ਟਰੂ ਆ, ਐਗਰੀ ਕਰਦੀ ਆ ਇਨਫੋਰਮੇਸ਼ਨ ਗਿਵਨ ਆ ਜਿਹੜੀ ਪੈਸਿਵ ਦੇ ਵਿੱਚ. ਇਹ ਅਕਸਰ ਫੋਕਸ ਨਹੀਂ ਕਰਦੀ ਵੈਲ ਨੋਨ ਐਨੀਮਲਸ ਦੇ ਵਿੱਚ. ਫਿਫਥ, there is a successful case that cactus moth plays a positive role in the US. Paragraph G, the second line, the cactus moth, whose caterpillar is a voracious eater of prickly pear, was introduced to Australia to control the rampant cacti. Cactus moth ਜਿਹੜਾ ਕਿ
ਪ੍ਰਿਕੀ ਪੀਅਰ ਨੂੰ ਖਾਂਦਾ, ਉਹਨੂੰ ਆਸਟ੍ਰੇਲੀਆ ਦੇ ਵਿੱਚ ਇੰਟਰੋਡਿਊਸ ਕੀਤਾ ਗਿਆ ਸੀ ਤਾਂ ਕਿ ਕੰਟਰੋਲ ਕੀਤਾ ਜਾ ਸਕੇ ਰੈਂਪਥ ਕੈਕਟਾਈ ਨੂੰ, ਉਹਨੂੰ ਖਾ ਕੇ। It was successful that someone thought it would be a great idea to introduce it to Caribbean islands. ਅਤੇ ਇੰਨਾ ਸਕਸੈਸਫੁਲ ਹੋਇਆ ਆਈਡੀਆ ਆਸਟ੍ਰੇਲੀਆ ਦੇ ਵਿੱਚ ਕਿ ਕਿਸੇ ਨੇ ਆਈਡੀਆ ਦਿੱਤਾ ਕਿ ਇਹਨੂੰ ਕੈਰੀਬੀਅਨ ਆਈਲੈਂਡਸ ਦੇ ਵਿੱਚ ਵੀ ਇੰਟਰੋਡਿਊਸ ਕੀਤਾ ਜਾਵੇ, ਜਿੱਥੇ ਕਿ ਸੇਮ ਪ੍ਰੋਬਲਮ ਹੋ ਰਹੀ ਸੀ। ਇਟ ਸੋਲਵ ਦੀ ਕੈਕਟਸ ਮੈਨੀਸ, ਇਹਨੇ ਕੈਕਟਸ ਮੈਨੀਸ ਦੀ ਜਿਹੜੀ ਪ੍ਰੋਬਲਮ ਸੀ ਉਹਨੂੰ ਤਾਂ ਸੋਲਵ ਕਰ ਦਿੱਤਾ। ਬਟ ਅਨਫੋਰਚੂਨੇਟਲੀ ਸਮ ਆਫ ਦੀ ਮੋਥਸ ਹੈਵ ਨਾਓ ਰੀਚਡ ਦੀ US ਮੇਨਲੈਂਡ। ਪਰ ਹੁਣ ਕਈ ਜਿਹੜੇ ਮੋਥ ਨੇ ਉਹ US ਮੇਨਲੈਂਡਸ ਪਹੁੰਚ ਗਏ ਨੇ। ਬੋਰੋਨ ਔਨ ਵਿੰਡਸ ਐਂਡ ਟੂਰਿਸਟ ਲਗੇਜ, ਜਾਂ ਤਾਂ ਯਾਤਰੀਆਂ ਦੇ ਬੈਗਾਂ ਦੇ ਵਿੱਚ ਵੜ ਕੇ ਜਾਂ ਹਵਾ ਦੇ ਨਾਲ ਉਹ ਪਹੁੰਚ ਗਏ ਨੇ ਉੱਥੇ। ਵੇਅਰ ਦੇ ਆਰ ਡੈਵਸਟੇਟਿੰਗ ਦੀ ਨੇਟਿਵ ਕੈਕਟਸ ਪੋਪੂਲੇਸ਼ਨਸ ਆਫ ਫਲੋਰੀਡਾ। ਹੁਣ ਇਹ ਮੌਤ ਫਲੋਰੀਡਾ ਦੇ ਨੇਟਿਵ ਕੈਕਟਸ ਨੂੰ ਡਿਸਟਰੋਏ ਕਰ ਰਿਹਾ, ਸੋ ਇੱਕ ਨੈਗੇਟਿਵ ਸਾਬਿਤ ਹੋ ਰਿਹਾ। ਸੋ ਆਪਾਂ ਕਹਿ ਸਕਦੇ ਹਾਂ ਕਿ ਇਹ ਪਹਿਲਾਂ ਜਦੋਂ ਇੰਟਰੋਡਿਊਸ ਕੀਤਾ ਗਿਆ ਸੀ ਉਦੋਂ ਤਾਂ ਇਹ ਪੋਜ਼ੀਟਿਵ ਹੈਗਾ ਸੀ, ਪਰ ਹੁਣ ਉਹ ਨੁਕਸਾਨ ਦੇ ਰਿਹਾ, ਤਾਂ ਇਹ ਪੋਜ਼ੀਟਿਵ ਰੋਲ ਹੁਣ ਨਹੀਂ ਅਦਾ ਕਰ ਰਿਹਾ। ਇਸੇ ਕਰਕੇ ਇਹ ਸਟੇਟਮੈਂਟ ਕੰਟਰਾਡਿਕਟ ਕਰਦੀ ਆ। ਨੈਕਸਟ 6th ਤੇ 7th ਨਾਟ ਗਿਵਨ ਨੇ। 6th ਆ ਯੂਜ਼ਸ ਆਫ ਹਾਰਡਵੁੱਡਸ ਇਜ਼ ਫੋਰਬਿਡਨ ਇਨ ਸਮ ਯੂਰੋਪੀਅਨ ਕੰਟਰੀਜ਼, ਕਿ ਹਾਰਡਵੁੱਡਸ ਦੀ ਜਿਹੜੀ ਯੂਜ਼ਸ ਆ ਉਹ ਤੇ ਰੋਕ ਆ ਜਾਂ ਫੋਰਬਿਡਨ ਆ ਕਈ ਯੂਰੋਪੀਅਨ ਕੰਟਰੀਜ਼ ਦੇ ਵਿੱਚ। ਕਿਤੇ ਵੀ ਕੋਈ ਰੈਫਰੈਂਸ ਨਹੀਂ ਦਿੱਤਾ ਹੋਇਆ ਪੈਰਾਗ੍ਰਾਫ ਦੇ ਵਿੱਚ ਕਿ ਇਸ ਦੀ ਜਿਹੜੀ ਯੂਜ਼ਸ ਆ ਉਹ ਫੋਰਬਿਡਨ ਹੈਗੀ ਆ ਜਾਂ ਨਹੀਂ। ਤੇ 7th ਐਗਰੀਕਲਚਰ ਐਕਸਪਰਟ ਐਡਵਾਈਸ ਫਾਰਮਰਸ ਟੂ ਪਲਾਂਟ ਸਿੰਗਲ ਕ੍ਰੌਪਸ ਇਨ ਦੀ ਫੀਲਡ ਇਨ ਟਰਮਸ ਆਫ ਸਸਟੇਨੇਬਲ ਫਾਰਮਿੰਗ। ਐਗਰੀਕਲਚਰ ਜਿਹੜੇ ਐਕਸਪਰਟ ਨੇ ਐਡਵਾਈਸ ਕਰਦੇ ਨੇ ਫਾਰਮਰਸ ਨੂੰ ਕਿ ਤੁਸੀਂ ਸਿੰਗਲ ਕ੍ਰੌਪ ਲਾਓ ਆਪਦੇ ਫੀਲਡ ਦੇ ਵਿੱਚ। ਇਹਦਾ ਵੀ ਕਿਤੇ ਰੈਫਰੈਂਸ ਨਹੀਂ ਦਿੱਤਾ ਹੋਇਆ ਕਿ ਐਗਰੀਕਲਚਰ ਐਕਸਪਰਟਸ ਨੇ ਕਿਹਾ ਜਾਂ ਕਿਸੇ ਹੋਰ ਨੇ ਕਿਹਾ, ਉਹਨਾਂ ਨੇ ਕਿਹਾ ਜਾਂ ਨਹੀਂ ਕਿਹਾ, ਕੋਈ ਵੀ ਰੈਫਰੈਂਸ ਨਹੀਂ ਹੈਗਾ, ਜਿਹਦੇ ਕਰਕੇ ਇਹ ਨਾਟ ਗਿਵਨ ਨੇ। ਨੈਕਸਟ ਕੁਐਸਚਨ 8 to 13 ਇੱਕ ਸਮਰੀ ਦਿੱਤੀ ਹੋਈ ਹੈ ਤੇ ਇਹਦੇ ਵਿੱਚ ਆਪਾਂ ਨੇ no more than 2 words ਫਿਲ ਕਰਨੇ ਨੇ। 8th because of the ignorance brought by media people tend to neglect significant creatures called dash। ਇਸ ਪੈਸੇਜ ਦੇ ਵਿੱਚ ਇੱਕ ਮੀਡੀਆ ਵਾਲਾ ਪੈਰਾਗ੍ਰਾਫ ਸੀ ਜਿਹਦੇ ਵਿੱਚ ਗੱਲ ਕੀਤੀ ਸੀ ਕਿ ਮੀਡੀਆ ਜ਼ਿਆਦਾਤਰ ਵੱਡੇ ਐਨੀਮਲਸ 'ਤੇ ਹੀ ਫੋਕਸ ਕਰਦਾ ਜਦੋਂ ਕਿ ਬਾਇਓਡਾਇਵਰਸਿਟੀ ਡਿਸਕਸ ਕੀਤੀ ਜਾਂਦੀ ਹੈ। ਉੱਥੋਂ ਹੀ ਇਹਦਾ ਆਨਸਰ ਆ। ਪੈਰਾਗ੍ਰਾਫ D ਦੇ ਵਿੱਚ in media it is usually large charismatic animals such as pandas, elephant, tiger and whales that get all the attention when a loss of biodiversity is discussed। ਇੱਥੇ ਦਾ ਰੈਫਰੈਂਸ ਦਿੱਤਾ ਹੋਇਆ ਕਿ ਜਦੋਂ ਬਾਇਓਡਾਇਵਰਸਿਟੀ ਡਿਸਕਸ ਕੀਤੀ ਜਾਂਦੀ ਹੈ ਤਾਂ ਮੀਡੀਆ ਜ਼ਿਆਦਾਤਰ ਵੱਡੇ ਤੇ ਕ੍ਰਿਜ਼ਮੈਟਿਕ ਐਨੀਮਲਸ 'ਤੇ ਫੋਕਸ ਕਰਦਾ, ਜਿਨ੍ਹਾਂ 'ਚ ਪਾਂਡਾਸ ਆਉਂਦੇ ਨੇ, ਐਲੀਫੈਂਟ, ਟਾਈਗਰਸ ਤੇ ਵੇਲਸ, ਜਿਹੜੇ ਜ਼ਿਆਦਾਤਰ ਸਾਰੀ ਅਟੈਂਸ਼ਨ ਲੈ ਲੈਂਦੇ ਨੇ। ਜਦ ਕਿ ਇਹਨਾਂ ਨੇ ਇੱਥੇ ਕਿਹਾ ਹਾਊਐਵਰ ਐਨੀਮਲਸ ਔਰ ਪਲਾਂਟਸ ਫਾਰ ਲੋਅਰ ਡਾਊਨ ਦੀ ਫੂਡ ਚੇਨ ਆਰ ਆਫਨ ਦੀ ਵਾਈਟਲ ਵਨਸ ਫॉर ਪ੍ਰੀਜ਼ਰਵਿੰਗ ਦੀ ਹੈਬਿਟੈਟਸ। ਕਿ ਹਾਲਾਂਕਿ ਜਿਹੜੇ ਆਪਣੇ ਕੋਲ ਐਨੀਮਲਸ ਨੇ, ਪਲਾਂਟਸ ਨੇ, ਜਿਹੜੇ ਫੂਡ ਚੇਨ ਦੇ ਵਿੱਚ ਥੱਲੇ ਨੇ, ਉਹ ਜ਼ਿਆਦਾ ਵਾਈਟਲ ਹੁੰਦੇ ਨੇ ਹੈਬਿਟੈਟਸ ਨੂੰ ਪ੍ਰੀਜ਼ਰਵ ਕਰਨ ਦੇ ਵਿੱਚ। ਇਨ ਦੀ ਪ੍ਰੋਸੈਸ ਸੇਵਿੰਗ ਦੀ ਸਕਿਨਸ ਆਫ ਦੋਜ਼ ਮੋਰ ਗਲੋਰੀਅਸ ਸਪੀਸੀਜ਼। ਅਤੇ ਇਸ ਪ੍ਰੋਸੈਸ ਦੇ ਵਿੱਚ ਆਪਣੇ ਕੋਲ ਸਾਰੇ ਗਲੋਰੀਅਸ ਐਨੀਮਲਸ ਦੀ ਸਕਿਨ ਵੀ ਤਾਂ ਹੀ ਸੇਵ ਹੁੰਦੀ ਆ ਜੇਕਰ ਉਹਨਾਂ ਨੂੰ ਸੇਵ ਕੀਤਾ ਜਾਂਦਾ। ਦੇਅਰ ਆਰ ਨੋਨ ਐਜ਼ ਕੀਸਟੋਨ ਸਪੀਸੀਜ਼। ਅਤੇ ਇਹਨਾਂ ਸਪੀਸੀਜ਼ ਨੂੰ ਜਿਨ੍ਹਾਂ ਨੂੰ ਇਗਨੋਰ ਕੀਤਾ ਜਾਂਦਾ ਨਾ, ਉਹਨਾਂ ਨੂੰ ਕੀਸਟੋਨ ਸਪੀਸੀਜ਼ ਕਹਿੰਦੇ ਨੇ। ਇਹਨਾਂ ਨੂੰ ਇਗਨੋਰ ਕਰਕੇ ਵੱਡੇ ਕ੍ਰਿਜ਼ਮੈਟਿਕ ਐਨੀਮਲਸ 'ਤੇ ਫੋਕਸ ਕੀਤਾ ਜਾਂਦਾ ਜਦੋਂ ਲਾਸ ਆਫ ਬਾਇਓਡਾਇਵਰਸਿਟੀ ਨੂੰ ਡਿਸਕਸ ਕੀਤਾ ਜਾਂਦਾ। ਇਹਨਾਂ ਸਪੀਸੀਜ਼ ਨੂੰ ਕੀਸਟੋਨ ਸਪੀਸੀਜ਼ ਕਹਿੰਦੇ ਆ। ਪੀਪਲ ਟੈਂਡ ਟੂ ਨੈਗਲੈਕਟ ਦੀ ਸਿਗਨੀਫਿਕੈਂਟ ਕ੍ਰੀਏਚਰਸ ਕਾਲਡ ਕੀਸਟੋਨ ਸਪੀਸੀਜ਼। ਅਤੇ ਨੈਕਸਟ 9th ਐਵਰੀ ਕ੍ਰੀਏਚਰ ਹੈਜ਼ ਡਾਈਟ ਕਨੈਕਸ਼ਨ ਵਿਦ ਅਦਰਸ ਸੱਚ ਐਜ਼ ਡੈਸ਼ which provide a majority of food for other species। ਹਰੇਕ ਕ੍ਰੀਏਚਰ ਦੀ ਡਾਈਟ ਦਾ ਕਨੈਕਸ਼ਨ ਹੁੰਦਾ ਬਾਕੀ ਅਦਰ ਐਨੀਮਲਸ ਦੇ ਨਾਲ, ਅਦਰ ਕ੍ਰੀਏਚਰਸ ਦੇ ਨਾਲ। ਜਿਵੇਂ ਕਿ ਇੱਥੇ ਇੱਕ ਐਗਜ਼ਾਮਪਲ ਦੇਣੀ ਹੈ 9ਵੇਂ ਦੇ ਵਿੱਚ, ਇਹ ਜਿਹੜਾ ਆਪਣੇ ਕੋਲ ਕ੍ਰੀਏਚਰ ਆ ਇਹ ਮੈਜੋਰਿਟੀ ਆਫ ਫੂਡ ਬਾਕੀ ਸਪੀਸੀਜ਼ ਦੇ ਲਈ ਪ੍ਰੋਵਾਈਡ ਕਰਦਾ। ਆਪਾਂ ਨੇ ਇਹਦਾ ਰੈਫਰੈਂਸ ਦੇਖਣਾ। ਪੈਰਾਗ੍ਰਾਫ F ਦੇ ਵਿੱਚ ਆਪਣੇ ਕੋਲ ਗੱਲ ਹੋਈ ਆ ਫੀਡਿੰਗ ਰਿਲੇਸ਼ਨਸ਼ਿਪਸ। By studying the complex feeding relationships within habitats, species can be identified that have a particular important impact on the environment। Feeding relationships ਨੂੰ ਜੇ ਕਿਸੇ ਹੈਬਿਟੈਟ ਦੇ ਅੰਦਰ ਉਹਨਾਂ ਨੂੰ ਸਟੱਡੀ ਕਰਕੇ ਪਤਾ ਲਾਇਆ ਜਾ ਸਕਦਾ ਉਹਨਾਂ ਸਪੀਸੀਜ਼ ਦਾ ਜਿਨ੍ਹਾਂ ਦਾ ਇੰਪੋਰਟੈਂਟ ਇੰਪੈਕਟ ਹੁੰਦਾ ਉਸ ਇਨਵਾਇਰਮੈਂਟ ਦੇ ਵਿੱਚ। ਫੋਰ ਐਗਜ਼ਾਮਪਲ ਜਿਵੇਂ ਉੱਥੇ ਲਿਖਿਆ ਹੋਇਆ ਸੀ ਸੱਚ ਐਜ਼, ਇੱਥੇ ਲਿਖਿਆ ਫੋਰ ਐਗਜ਼ਾਮਪਲ, ਦੋਹਾਂ ਦਾ ਮਤਲਬ ਇੱਕੋ ਹੀ ਆ।
The members of fig family are staple food for hundreds of different species in many different countries. ਇੱਥੇ ਇਹਨਾਂ ਨੇ ਐਗਜ਼ਾਮਪਲ ਦਿੱਤੀ ਹੋਈ ਹੈ ਕਿ ਜਿਹੜੇ ਫਿਗ ਫੈਮਿਲੀ ਦੇ ਮੈਂਬਰਸ ਨੇ ਇੱਕ ਤਰ੍ਹਾਂ ਦਾ ਸਟੇਪਲ ਫੂਡ ਨੇ ਕਈ 100 ਡਿਫਰੈਂਟ ਸਪੀਸੀਜ਼ ਦਾ ਕਈ ਡਿਫਰੈਂਟ ਕੰਟਰੀਜ਼ ਦੇ ਵਿੱਚ। ਅਤੇ ਸਟੇਪਲ ਫੂਡ ਆਪਾਂ ਕਹਿੰਦੇ ਹੁੰਦੇ ਹਾਂ ਮੁੱਖ ਭੋਜਨ ਹੁੰਦਾ ਜੋ। ਆਪਣੇ ਕੋਲ ਕ੍ਰੀਏਚਰ ਦੀ ਐਗਜ਼ਾਮਪਲ ਦਿੱਤੀ ਹੋਈ ਹੈ, ਫਿਗ ਫੈਮਿਲੀ ਲਿਖਾਂਗੇ ਆਪਾਂ। ਅਤੇ ਨੈਕਸਟ, in some states of America, the decline in the number of sea otters leads to the boom of dash. ਅਮਰੀਕਾ ਦੀਆਂ ਕੁਝ ਸਟੇਟਸ ਦੇ ਵਿੱਚ ਸੀ ਆਟਰਸ ਦੀ ਪਾਪੂਲੇਸ਼ਨ ਦੇ ਵਿੱਚ ਡਿਕਲਾਈਨ ਆਇਆ, ਅਤੇ ਇਹਦੇ ਡਿਕਲਾਈਨ ਆਉਣ ਦੇ ਕਰਕੇ ਕਿਸ ਚੀਜ਼ ਦੇ ਵਿੱਚ ਵਾਧਾ ਹੋਇਆ। ਇੱਥੇ ਆਪਣੇ ਕੋਲ ਕੀਵਰਡ ਤਾਂ ਚਲੋ ਸੀ ਆਟਰ ਹੀ ਆ, ਅਤੇ ਇੱਥੇ ਆਪਾਂ ਨੇ ਲੱਭਣਾ ਕਿ ਵਧਿਆ ਕੀ ਆ, ਬੂਮ ਕੀ ਹੋਇਆ। ਅਤੇ ਪੈਰਾਗ੍ਰਾਫ F ਦੇ ਵਿੱਚ ਸੀ ਆਟਰਸ ਲਿਖਿਆ ਹੋਇਆ। ਇਸ ਤੋਂ ਨੈਕਸਟ ਲਾਈਨ ਦੇ ਵਿੱਚ ਆ, ਦੀ ਪ੍ਰੋਬਲਮਸ ਸਟਾਰਟ ਵੈਨ ਦੀ ਸੀ ਆਟਰਸ ਪਾਪੂਲੇਸ਼ਨ ਡਿਕਲਾਈਨਸ। ਉੱਥੇ ਵੀ ਉਹਨਾਂ ਨੇ ਐਂ ਪੁੱਛਿਆ ਹੋਇਆ ਸੀ ਕਿ ਜਦੋਂ ਇਹਦੀ ਪਾਪੂਲੇਸ਼ਨ ਸੀ ਆਟਰਸ ਦੀ ਘੱਟ ਜਾਂਦੀ ਹੈ ਤਾਂ ਕੀ ਹੁੰਦਾ, ਇਹਦਾ ਰਿਜ਼ਲਟ ਕੀ ਹੁੰਦਾ। ਤਾਂ ਇਹਦਾ ਰਿਜ਼ਲਟ ਦਿੱਤਾ ਹੋਇਆ, ਦੀ ਰਿਜ਼ਲਟ ਇਜ਼ ਦੈਟ ਦੀ ਸੀ ਅਰਚਿਨਸ ਪਾਪੂਲੇਸ਼ਨ ਗਰੋਜ਼ ਅਨਚੈਕਡ ਐਂਡ ਦੇ ਰੋਮ ਦੀ ਸੀ ਫਲੋਰ ਈਟਿੰਗ ਜੰਗ ਕੈਲਪ ਫਰੌਨਸ। ਤਾਂ ਪ੍ਰੋਬਲਮ ਸਟਾਰਟ ਹੁੰਦੀ ਹੈ ਜਦੋਂ ਸੀ ਆਟਰਸ ਦੀ ਪਾਪੂਲੇਸ਼ਨ ਡਿਕਲਾਈਨ ਹੋ ਜਾਂਦੀ ਹੈ, ਤਾਂ ਇਹਦਾ ਰਿਜ਼ਲਟ ਇਹ ਹੁੰਦਾ ਕਿ ਜਿਹੜੇ ਸੀ ਅਰਚਿਨਸ ਨੇ ਉਹਨਾਂ ਦੀ ਪਾਪੂਲੇਸ਼ਨ ਵੱਧ ਜਾਂਦੀ ਹੈ, ਬੂਮ ਆ ਜਾਂਦਾ। ਅਨਚੈਕਡ ਦਾ ਮਤਲਬ ਜਿਹਤੇ ਕੰਟਰੋਲ ਨਹੀਂ ਹੁੰਦਾ। ਸੋ 10th ਦਾ ਆਨਸਰ ਸੀ ਅਰਚਿਨਸ। ਤੇ ਨੈਕਸਟ 11th, ਐਨ ਇੰਪ੍ਰੈਸਿੰਗ ਕੇਸ is that imported dash successfully tackled the plant cacti in dash। ਇਹ ਚੀਜ਼ ਆਪਾਂ ਨੇ ਪੜ੍ਹੀ ਹੋਈ ਆ, ਠੀਕ ਹੈ, ਆਪਾਂ ਨੇ ਕੈਕਟਸ ਮੂਥ ਵਾਲੇ ਦੇ ਵਿੱਚ ਪੜ੍ਹੀ ਸੀ, ਉਹਨੇ ਹੀ ਪਲਾਂਟ ਕੈਕਟਾਈ ਨੂੰ ਟੈਕਲ ਕੀਤਾ ਸੀ। ਤਾਂ ਆਪਾਂ ਨੇ ਦੇਖਣਾ ਕਿ ਇੰਪੋਰਟ ਉਹਨਾਂ ਨੇ ਕੀ ਕੀਤਾ ਸੀ ਜਿਹਨੇ ਸਕਸੈਸਫੁਲੀ ਟੈਕਲ ਕਰਤਾ ਪਲਾਂਟ ਕੈਕਟਾਈ ਨੂੰ, ਅਤੇ ਕਿਹਦੇ ਵਿੱਚ, ਇੱਥੇ ਜਗ੍ਹਾ ਦਾ ਨਾਮ ਪੈਰਾਗ੍ਰਾਫ G ਦੇ ਵਿੱਚ ਆ ਇਹ। The cactus moth, whose caterpillar is voracious eater of pricky pear, was introduced to Australia to control the rampant cacti। ਇਸ ਇੱਕ ਲਾਈਨ ਦੇ ਵਿੱਚ ਦੋਹਾਂ ਬਲੈਂਕਸਾਂ ਦੇ ਆਪਣੇ ਕੋਲ ਆਨਸਰ ਨੇ। ਇਹਨਾਂ ਨੇ ਇੰਟਰੋਡਿਊਸ ਕੀ ਕੀਤਾ ਸੀ, ਰੈਂਪਤ ਕੈਕਟਾਈ ਨੂੰ ਕੰਟਰੋਲ ਕਰਨ ਦੇ ਲਈ ਕੈਕਟਸ ਮੋਥ, ਅਤੇ ਕਿੱਥੇ ਕੀਤਾ ਸੀ, ਆਸਟ੍ਰੇਲੀਆ ਦੇ ਵਿੱਚ ਕੀਤਾ ਸੀ। ਤਾਂ ਇਹਨਾਂ ਨੇ ਇੰਪੋਰਟ ਕੀਤਾ ਸੀ ਕੈਕਟਸ ਮੋਥ, ਅਤੇ ਆਸਟ੍ਰੇਲੀਆ ਦੇ ਵਿੱਚ ਕੀਤਾ। ਅਤੇ ਹੁਣ ਲਾਸਟ 13th, however the operation is needed for the government to increase its financial support in dash। ਇੱਥੇ ਇਹਨਾਂ ਨੇ ਕਿਹਾ ਕਿ ਇੱਕ ਨਾ ਆਪਣੇ ਕੋਲ ਆਪਰੇਸ਼ਨ ਜ਼ਰੂਰੀ ਆ ਗਵਰਨਮੈਂਟ ਨੂੰ ਕਿ ਆਪਦੀ ਫਾਈਨੈਂਸ਼ੀਅਲ ਸਪੋਰਟ ਕਾਹਦੇ ਵਿੱਚ ਇਨਕਰੀਜ਼ ਕਰੇ। ਤਾਂ ਇਹਦੇ ਵਿੱਚ ਗਵਰਨਮੈਂਟ ਅਤੇ ਫਾਈਨੈਂਸ਼ੀਅਲ ਸਪੋਰਟ ਆਪਣਾ ਕੀਵਰਡ ਆ, ਅਤੇ ਕੀਵਰਡ ਪਏ ਨੇ ਪੈਰਾਗ੍ਰਾਫ J ਦੇ ਵਿੱਚ, ਫਸਟ ਲਾਈਨ। ਸਟੇਟਮੈਂਟ ਦੇ ਵਿੱਚ ਉੱਥੇ ਲਿਖਿਆ ਹੋਇਆ ਸੀ ਨਾ ਆਪਣੇ ਕੋਲ ਕਿ ਆਪਰੇਸ਼ਨ ਜ਼ਰੂਰੀ ਆ, ਇੱਥੇ ਇਹਨਾਂ ਨੇ ਕਿਹਾ ਐਕਸ਼ਨ, ਉੱਥੇ ਗਵਰਨਮੈਂਟ ਕਿਹਾ, ਇੱਥੇ ਨੈਸ਼ਨਲ ਲੈਵਲ ਕਿਹਾ, ਅਤੇ ਉੱਥੇ ਫਾਈਨੈਂਸ਼ੀਅਲ ਸਪੋਰਟ ਕਿਹਾ, ਇੱਥੇ ਇਹਨਾਂ ਨੇ ਕਿਹਾ ਇਨਵੈਸਟਿੰਗ ਕਾਹਦੇ ਵਿੱਚ, ਪਬਲਿਕ ਐਜੂਕੇਸ਼ਨ ਐਂਡ ਅਵੇਅਰਨੈਸ ਦੇ ਵਿੱਚ। ਪੂਰਾ ਸੈਂਟੈਂਸ ਪੜ੍ਹਦੇ ਹਾਂ, ਐਕਸ਼ਨ ਐਟ ਏ ਨੈਸ਼ਨਲ ਲੈਵਲ ਆਫਨ ਮੀਨਸ ਇਨਵੈਸਟਿੰਗ ਇਨ ਪਬਲਿਕ ਐਜੂਕੇਸ਼ਨ। ਤਾਂ ਆਪਣਾ ਬਸ ਆਨਸਰ ਇੱਥੋਂ ਹੀ ਆ ਕਿ ਗਵਰਨਮੈਂਟ ਨੂੰ ਫਾਈਨੈਂਸ਼ੀਅਲ ਸਪੋਰਟ ਕਾਹਦੇ ਵਿੱਚ ਇਨਕਰੀਜ਼ ਕਰਨ ਦੀ ਲੋੜ ਆ, ਪਬਲਿਕ ਐਜੂਕੇਸ਼ਨ ਦੇ ਵਿੱਚ। ਸੋ ਇਹਦਾ ਆਨਸਰ ਪਬਲਿਕ ਐਜੂਕੇਸ਼ਨ।